ਪਾਪਾ ਵੀ ਉਹ ਕਹਿੰਦਾ ਤੂੰ ਜਿਵੇਂ ਜੀ ਤੂੰ ਵੀ ਜਿਹੜੀ ਹੈ ਨਾ ਵਾਇਲੈਂਸ ਕ੍ਰੀਏਟ ਕਰਦਾ ਉਹਨੂੰ ਪਤਾ ਹੀ ਨਹੀਂ ਕਿ ਮੇਰੇ ਤੋਂ ਸੈਂਸਿਟਿਵ ਕੋਈ ਹੈ ਨਹੀਂ ਉਹਨੂੰ ਪਤਾ ਹੀ ਨਹੀਂ ਹੈਗਾ ਜਦੋਂ ਨੋ ਕਿ ਦੋਸਤਾਂ ਲਾ ਕੇ ਤੇਰਾ ਕਿਰਦਾਰ ਸਹੀ ਹੋਊਗਾ ਤੇਰੇ ਜੇਬਾਂ ਦੇ ਜਿੰਨੇ ਨੋਟ ਕੇ ਨਾ ਰਿਸ਼ਵਤ ਹੈ ਜੇ ਅਸੀਂ ਪਰਸਨਲੀ ਚੱਲਣ ਲੱਗ ਪਏ ਸਾਰੇ ਚਿੱਠੇ ਖੋਲਾਂਗੇ ਨਾ एक रुपया उन्हें लाया दबा के सारे पुलिस वाले तो दबा के जीत बंदी के यहाँ देखो आज ना कोई ना कोई ना कोई नहीं बसी ना कोई ना कोई ना ये ना लोग ना कोई नहीं जैसन मैं तो बाजी को बंद नहीं जा वाल्मीक शक्ति वाल्मीक शक्ति वाल्मीक शक्ति जय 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 भीम जय भीम जय भीम जय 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 भीम जय भीम जय भीम एक गाने से सुन दे हाय एक गंदे अफसर हाय हाय नजायज बच्चे काम दे हाय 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 सारे पहले सुन लो माता जी इतने सवेरे तक कट वड्डा होया ना वा इन्हां नूं पुलिस प्रशासन नूं ऐ नहीं पता इन्हां दी G20 दा मोर बनावांगे जिहड़ा 20 है ना ओह 420 दस्सा गया 20 नहीं हैगा 420 आ चलो मंत्री साहब बोलो आ जाओ जल्दी कौन आ रहेगा जल्दी कौन था दो भाजी टिकट अंदर भाई कड़ा अंदर आ लगे हैं लबन दे नाली लेन लगे अंदर जो जो कागज बन गए मैं प्रधान का प्यो आंदा वा ओनू तुसीं चपेड़ मारन पैंदे लिया यार कैमरा अंदर बच्चे तो विखाइए मेरे ना यार पत्रकार साहब ए स्तंभ हैगा आवाज तुहानू उठानी पैनी आ इदां दे शहर ते सारे थाने इदां कर देणगे
नहीं नहीं एस एच ओ ने नहीं जानते नहीं बिना जात तू चुन जान देना पब्लिक पब्लिक प्लेस है जमानत कराने सारा फ्यूचर तुम खराब खराब कर रहे बेनती मेनू कोई लेना देना नहीं एस एच ओ ना मैं सवेर के 10 फोन कर दिया एस एच ओ ਅਈ ਸ਼ਦਾਈ ਥੋੜੀ ਸ਼ਹਿਰ ਦੇ ਨਹੀਂ ਐਸਾ ਜੋ ਦੱਸੇ ਨਾ ਸਹੀ ਕਸੂਰ ਕੀ ਆ ਮੈਨੂੰ ਇੱਕ ਮਤਲਬ ਦੱਸੋ ਕਸੂਰ ਕੀ ਆ ਕਿਸ ਵਜ੍ਹਾ ਨਾਲ ਅੰਦਰ 5 ਵਜੇ ਤੱਕ ਲਾਏ ਕਹਿੰਦੇ ਭਾਈ ਬੰਦ ਲਾਏ ਜਾਂਦੇ ਕਸੂਰ ਵਿੱਚ ਮਤਲਬ ਕੀ ਆ ਆ ਯਾਰ ਫੋਨ ਕਰ ਤਾਂ ਨਾ ਪਤਾ ਹੀ ਲੱਗਦਾ ਵਾ ਸ਼ਮਨ ਤੂੰ ਵੀ ਫੋਨ ਕਰ ਮੇਰਾ ਹੁਣ ਲਾਈਵ ਦੇ ਉੱਤੇ ਪਾ ਸਾਰਿਆਂ ਨੂੰ ਮੇਰਾ 3 ਵਜੇ ਦਾ ਫੜਿਆ ਮੇਰਾ ਸੱਟ ਲੱਗੀ ਸਾਡੇ ਬੇਟੇ ਨੇ ਟੀ ਸ਼ਰਟ ਦਾ ਸੱਟੀ ਟੁੱਟੀ ਦਿਮਾਗ ਦੀ ਅੱਜ ਗੱਲੋ ਕਰਾਂ ਯਾਰ नहीं मैं दसो ना जी ट्वेंटी च शहर खाली कर दिए हालात प्रशासन डायरेक्टली इनवॉल्व हैगा कि एसियां दे ऐ हालात करन च सारा भाईचारे के बच्चे ने यूथ नूं खराब किया जाता इन्हां प्रशासनां वल्लों एससी भाईचारे बच्चों खराब किया जाता जे एक बार उन्हें गलती कर ली जरा मतलब पिछोकड़ वेख के उहदा तुसी सारा करियर ही खत्म कर लोगे जिनी देर तक वह मर नहीं जाता उन्नी देर तक तुसी यही कार्रवाइया करते हो घरों चुक लिया पा लिया इन्हां परिवारां कोल रजिस्ट्रियां भी नहीं हैगियां चार फोन करते सवेर के एस एच ओ नूं चार फोन करते शहर के डीसीपी नूं लेकिन वह कहिंदा मैनूं पता ही नहीं आ इस मामले का शहर खाली कर दिए सवेर के बंदे ने एक बंदे ने गालां कढ़ियां भाबे साडे नूं समाज पापा जी कित्थे जे बार बुला जरा भाबे नूं किन्ने गालां किन्ने कढ़ियां इत्थों दा मुंशी हैगा लवप्रीत ਉਹ ਮੇਰੀ ਗੱਲ ਕਰਾਂ ਜਾਂਦੇ ਆ ਆਪਾਂ ਪੁੱਛਦੇ ਆ ਸਾਨੂੰ ਰਾਈਟ ਹੈਗਾ ਪੁੱਛਣ ਦਾ ਕਿ ਤੁਸੀਂ ਕਿਸ ਤਹਿਤ ਚ ਮੁੰਡਾ ਲੈ ਕੇ ਆਏ ਹੋ ਮੈਂ ਸਪੀਕਰ ਤੇ ਗੱਲ ਕਰਨੀ ਉਹ ਕਰ ਲਾ ਸਪੀਕਰ ਤੇ ਕਰਨਾ ਸਪੀਕਰ ਤੇ ਹਾਂਜੀ ਐਸ ਐਸ ਓ ਸਾਹਿਬ ਇਹ ਬੰਦੇ ਜਿਹੜੇ ਲਿਆਂਦੇ ਕਿਹੜੇ ਰਿਜ਼ਲਟ ਚ ਲਿਆਂਦੇ ਮੈਨੂੰ ਥੋੜਾ ਦੱਸਿਆ ਜਾਵੇ ਮੈਂ ਸਰ ਨਾਗਰਿਕ ਹਾਂ ਜੀ ਇੱਥੋਂ ਦਾ ਨਾਗਰਿਕ ਹਾਂ ਜੀ ਮੈਂ ਤੁਹਾਨੂੰ ਸਰ ਚਾਰ ਵਾਰੀ ਫੋਨ ਕੀਤਾ ਮਾਰਨਿੰਗ ਦਾ ਮਨੀ ਗਿੱਲ ਬੋਲ ਰਿਹਾ ਚਾਰ ਵਾਰੀ ਫੋਨ ਕੀਤਾ ਮੈਂ ਮਾਰਨਿੰਗ ਦਾ ਹਾਂਜੀ ਹਾਂਜੀ बड़ी पोलाइटली भाजी पत्रकार का कैमरा आना थोड़ा माइक ऑन जे स्पीकर ऑन जे पत्रकार का कैमरा भी ऑन जे थोड़ा स्पीकर भी ऑन जे दबना कौन मैं भाजी समाज का सेवादार मेरे भाईचारे के बंदे आ सारे ऐसी भाईचारे के मैं भाजी तुम मिलते नहीं पे सवेरे कि पहले बंदा छोड़ो आटा फिर गल करांगे चलो कोई गल नहीं फिर भाजी आ लियाओ जी आप इनवाइट करिए बुला यार सारे समाज के प्रधान बह जाओ बाहर डजन मैटर की यह चीज हो रही है हाँ जी की नाम जी ਤੁਹਾਡਾ ਸਾਡਾ ਨਾਮ ਰਾਣੀ ਕਿੱਥੇ ਰਹਿੰਦੇ ਹੋ ਕਰਤਾਰ ਨਗਰ ਛਾੜੀ ਕੀ ਗੱਲਬਾਤ ਹੋਈ ਜਿਹੜਾ ਅੱਜ ਛਾੜੇ ਠਾਣੇ ਆਏ ਹੋ ਅਸੀਂ ਇਸ ਕਰਕੇ ਆਏ ਆ ਕਿ ਸਾਡਾ ਬੇਟਾ ਜਿਹੜਾ ਹੈ ਉਹਦਾ ਕੇਸ ਇੱਕੋ ਹੀ ਤੇ ਸਾਹ ਵੱਡੇ ਬਹਾਦਰ ਨੇ ਛੱਡ ਦਿੱਤਾ ਵਾ ਕੱਲ ਵੀ ਛੱਡ ਦਿੱਤਾ ਪਰਸੋਂ ਵੀ ਛੱਡ ਦਿੱਤਾ ਅੱਜ ਸਾਡੇ ਲਾਗੇ ਮਰਗ ਜੀ ਹੋ ਗਈ ਕਿ ਸਾਡੇ ਗਵਾਂਢੀ ਤੇ ਅਸੀਂ ਉਹਨਾਂ ਦੀ ਰੋਟੀ ਪਾਣੀ ਪਕਾਉਂਦੇ ਰਹਿ ਗਏ ਤੇ ਅੱਜ ਸਾਡੇ ਕੋ ਆਇਆ ਨਹੀਂ ਗਿਆ ਅੱਜ 5 ਵਜੇ ਫਿਰ ਚੁੱਕ ਲਿਆਏ ਮੁੰਡੇ ਨੂੰ ਸਾਡੇ ਨੂੰ ਡੇਲੀ ਚੁੱਕ ਕੇ ਲਿਆਂਦੇ ਸ਼ਾਮੀ ਛੱਡ ਦਿੰਦੇ ਰੋਜ਼ ਕੱਲ ਵੀ ਛੱਡ ਦਿੱਤਾ ਪਰਸੋਂ ਵੀ ਛੱਡ ਦਿੱਤਾ ਦੋ ਦਿਨ ਲੈ ਕੇ ਆਏ ਤੇ ਫਿਰ ਛੱਡਤਾ ਫਿਰ ਅੰਧਿਆਰ ਫਰੀਦ ਨੂੰ ਭਾਜੀ ਵੱਡੇ ਕਹਿੰਦੇ ਭੇਜ ਦੋ ਇਹਦਾ ਕੋਈ ਗੱਲ ਨਹੀਂ ਆ ਵੀ ਇਹਦਾ ਕੋਈ ਕਸੂਰ ਨਹੀਂ ਜਾ ਸਕਦਾ ਤੇ ਹੁਣ ਕੀ ਕਹਿੰਦੇ ਹੁਣ ਆਂਦੇ ਵੀ ਸਾਹਿਬ ਵੱਡੇ ਆਉਣਗੇ ਤੇ ਫਿਰ ਛੱਡ ਦਿੰਦੇ ਰੋਜ਼ ਇਸ ਟਾਈਮ ਛੱਡ ਦਿੰਦੇ ਤੁਹਾਨੂੰ ਆ ਕੱਲ ਵੀ ਛੱਡ ਦਿੱਤਾ ਪਰਸੋਂ ਵੀ ਛੱਡ ਦਿੱਤਾ ਤੇ ਅੱਜ 5 ਵਜੇ ਲੈ ਆਏ ਵੱਡੇ ਸਾਹਿਬ ਆਉਣਗੇ ਕੀ ਕਹਿ ਕੇ ਲੈ ਕੇ ਆਂਦੇ ਘਰੋਂ ਕੀ ਕਰਦੇ ਉਹ ਵੀ ਇਹਨਾਂ ਦੀ ਨਿਕਵਾਰੀ ਕਰਨੀ ਹੈ ਅਹੀ ਵੀ ਕੁਝ ਗੇਚ ਕਰਨੀ ਹੈ ਤੇ ਕੋਈ ਨਹੀਂ ਮਾਤਾ ਛੱਡ ਦਾਂਗੇ ਹੋਰ ਕੋਈ ਗੱਲ ਨਹੀਂ ਅਸੀਂ ਤੇ ਭਾਏ ਇਹੋ ਜਿਹੇ ਕੰਮ ਵੇਖੇ ਨਹੀਂ ਸਾਨੂੰ ਤੇ ਪਤਾ ਨਹੀਂ ਭਰਾਵਾ ਕਿੰਨੇ ਵਜੇ ਦੇ ਆਏ ਉੱਥੇ ਅਸੀਂ 5 ਵਜੇ ਤੇ ਆ ਕੇ ਬੈਠੇ ਆ ਆਂਦੇ ਐਸ ਜੀ ਆਊਗਾ ਤੇ ਛੱਡ ਅੱਜ ਐਸੋ ਸਾਹਿਬ ਨਾਲ ਗੱਲ ਨਹੀਂ ਹੋਈ 5 ਵਜੇ ਦੇ ਆਏ ਤੁਸੀਂ ਕੋਈ ਗੱਲ ਨਹੀਂ ਸਾਨੂੰ ਕੋਈ ਨੰਬਰ ਹੀ ਨਹੀਂ ਨਾ ਸਾਡੀ ਕੋਈ ਗੱਲ ਹੀ ਹੈ 5 ਵਜੇ ਦੇ ਆਏ 10 ਵਜੇ ਤੁਹਾਡੇ ਨਾਲ ਹਾਲੇ ਤੱਕ ਗੱਲ ਹੀ ਨਹੀਂ ਹੋਈ ਨਹੀਂ ਕੋਈ ਗੱਲ ਨਹੀਂ ਹੋਈ
ਯਾ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕੋਸ਼ਿਸ਼ ਆਈ ਭਾਜੀ ਇਹਨਾਂ ਕੰਮਾਂ 'ਚ ਪਏ ਨਹੀਂ ਸਾਨੂੰ ਇਹਨਾਂ ਕੰਮਾਂ ਦਾ ਪਤਾ ਹੀ ਨਹੀਂ ਹੈ ਤੇ ਅਸੀਂ ਕੀ ਤੁਸੀਂ ਅੰਦਰ ਮੁਲਾਜ਼ਮਾਂ ਨੂੰ ਕਿਹਾ ਵੀ ਸਾਡੀ ਗੱਲ ਕਰੋ ਆਪਾਂ ਲੇਟ ਹੋ ਗਏ 5 ਵਜੇ ਦੇ ਭਾਜੀ ਅਫਸਰ ਹੋਣਗੇ ਵੱਡੇ ਤੇ ਭੇਜ ਜਾਣਗੇ ਉਹਨਾਂ ਨੇ ਸਾਨੂੰ ਕੋਈ ਗੱਲ ਹੀ ਉਹੋ ਜੀ ਨਹੀਂ ਕੀ ਇਹੋ ਕਿਹਾ ਵੀ ਤੁਸੀਂ ਬੈਠ ਜਾਓ ਬਾਹਰ ਜਾ ਕੇ ਤੇ ਤੁਹਾਡੇ ਨਾਲ ਬੱਚਾ ਤੁਹਾਡਾ ਭੇਜ ਦਾਂਗੇ ਮੈਂ ਚਲੋ ਠੀਕ ਹੈ ਅਸੀਂ ਬਹਿ ਗਏ ਉਹਨਾਂ ਦੇ ਬੈਠੇ ਅਸੀਂ ਫਿਰ ਤੇ ਭੁੱਖੇ ਆ ਮਰਗ ਤੋਂ ਹਾਂਜੀ ਵੀ ਕੀ ਨਾਂ ਜੀ ਤੁਹਾਡਾ ਮੇਰਾ ਨਾਂ ਰਾਜਕੌਰ ਹੈ ਮੈਂ ਭੈਣੀ ਤੋਂ ਆਈ ਆ ਇਹ ਕੀ ਗੱਲਬਾਤ ਹੋਈ ਅੱਜ ਜਿਹੜਾ ਤੁਹਾਨੂੰ ਕੋਈ ਨਹੀਂ ਘਰੋਂ ਗੱਡੀ ਚਲਾਉਣ ਆਇਆ ਮੇਰਾ ਬੇਟਾ ਗੱਡੀ ਚਲਾਉਣ ਆਇਆ ਵਾ ਤੇ ਅਸੀਂ 8-9 ਵਜੇ ਤੱਕ ਡੀਕਿਆ ਵਾ ਤੇ ਅਸੀਂ ਫੋਨ ਚ ਆਪਣੇ ਬੇਟੇ ਨੂੰ ਲਾਉਂਦੇ ਤੇ ਫੋਨ ਕੋਈ ਨਹੀਂ ਚੁੱਕਦਾ ਅਸੀਂ ਕਿ ਰਿਸ਼ਤੇਦਾਰਾਂ ਨੂੰ ਫੋਨ ਕਰੀ ਜਾਂਦੇ ਵੀ ਤੁਹਾਡੇ ਕੋਲ ਤਾਂ ਨਹੀਂ ਕਿਤੇ ਆ ਗਿਆ ਤੇ ਅੱਧੀ ਰਾਤ ਹੁੰਦੀ ਆ ਬੇਟਾ ਵੀ ਰੋਣ ਦਿਆ ਵਾ ਬੇਟਾ ਵਾ ਤੇ ਮਤਲਬ ਇਹਦੀ ਘਰ ਦੀ ਵੀ ਹੈਗੀ ਆ ਤੇ ਅਸੀਂ ਡੀ ਕੇ ਹਾਰ ਕੇ 9 ਵਜੇ ਫੋਨ ਲਾਤਾ ਵਾ ਤੇ ਜਦੋਂ ਸਾਨੂੰ ਪਤਾ ਲੱਗਾ ਕਿ ਕਹਿੰਦਾ ਕਿ ਮੰਮੀ ਮੈਂ ਫੋਨ ਕਿੱਥੋਂ ਚੁੱਕਾ ਹੁਣ ਇਹਨਾਂ ਨੇ ਫੋਨ ਕਰਤਾ ਕਿ ਦੱਸਾ ਤੁਹਾਡਾ ਬੇਟਾ ਤੇ ਇੱਥੇ ਫੜਿਆ ਵਾ ਮੈਂ ਆਣ ਕੇ ਆਪਣੇ ਬੇਟੇ ਨਾਲ ਗੱਲਬਾਤ ਕੀਤੀ ਮੈਨੂੰ ਇਸ਼ਾਰੇ ਨਾਲ ਅੰਦਰ ਸੱਦਿਆ ਮੰਮੀ ਅੰਦਰ ਆਓ ਤੇ ਮੈਂ ਕਿਹਾ ਬੇਟਾ ਕੀ ਗੱਲ ਹੋਈ ਆ ਤੇ ਕਹਿੰਦਾ ਕੁਛ ਨਹੀਂ ਮੰਮੀ ਮਾੜੀ ਜਿਹੀ ਪੀਤੀ ਆ ਥੋੜੀ ਜਿਹੀ ਪੀਤੀ ਖਾਧੀ ਜੇ ਆਪਾਂ ਗੱਡੀ 'ਚ ਬੈਠੇ ਹਾਂ ਤੇ 3-4 ਜਣੇ ਚੁੱਕ ਲਏ ਸਾਨੂੰ ਇੱਥੇ ਲੈਂਦਾ ਤੇ ਮੈਂ ਪੁੱਤ ਤੈਨੂੰ ਮਾਰਿਆ ਮੂਹਰੇ ਤੇ ਨਹੀਂ ਕਹਿੰਦਾ ਮੰਮੀ ਇੱਕ ਚਪੇੜ ਮਾਰੀ ਮੇਰੇ ਅੱਗੇ ਸਿਰ ਦੀ ਸੱਟ ਹੱਡੀ ਟੁੱਟੀ ਮੇਰੇ ਬੇਟੇ ਦਾ ਬੜਾ ਵੱਡਾ ਆਪਰੇਸ਼ਨ ਹੋਇਆ ਵਾ ਹੱਡੀ ਦਾ ਹੋਇਆ ਵਾ ਪਹਿਲਾਂ ਕੋਈ ਕੇਸ ਕੂਸ ਤਾਂ ਨਹੀਂ ਹੈਗਾ ਤੁਹਾਡੇ ਮੁੰਡੇ ਦਾ ਨਹੀਂ ਨਹੀਂ ਕੋਈ ਕੇਸ ਕਾਸ ਨਹੀਂ ਹੈਗਾ ਕਾਰੀ ਗੱਲੋਂ ਚੁੱਕਿਆ ਕਹਿੰਦਾ ਜੀ ਡਰਿੰਕ ਕੀਤੀ ਤਾਂ ਦੱਸ ਹਾਂ ਬਸ ਥੋੜੀ ਕਿ ਬਸ ਪੀ ਮਲੂਮੀ ਜੀ ਤੇ ਇਹਨੇ ਜੇ ਮੇਰੇ ਬੇਟੇ ਨੂੰ ਅੰਦਰ ਤੁਹਾਨੂੰ ਮੁੰਡਾ ਛੱਡਿਆ ਨਹੀਂ ਨਹੀਂ ਉਹ ਵੀ ਅੰਦਰ ਜੀ ਮੇਰੇ ਨਾਲ ਬੇਟੇ ਨੇ ਗੱਲਬਾਤ ਕੀਤੀ ਇਹਨਾਂ ਦਾ ਇੱਕ ਸਰਦਾਰ ਆ ਤੇ ਉਹ ਕਹਿੰਦਾ ਮੈਂ ਪੁੱਛਿਆ ਮੈਂ ਕਿਹਾ ਪੁੱਤ ਤੈਨੂੰ ਕੀ ਗੱਲ ਆ ਕਹਿੰਦਾ ਕੁਛ ਨਹੀਂ ਆਂਟੀ ਮੇਰੇ ਆ ਵੇਖੋ ਨੋ ਵੀ ਮਾਰੇ ਮੇਰੇ ਥਾਣੇਦਾਰ ਨੇ ਮੈਂ ਵਿਖਾ ਭਲਾ ਮੈਂ ਵੇਖੋ ਕਿ ਘਰੋਂ ਕਿੰਨੇ ਮਾਰੇ ਤੁਹਾਡੇ ਨਹੀਂ ਨਹੀਂ ਉਹ ਬੇਟਾ ਜਿਹੜਾ ਅੰਦਰ ਸਰਦਾਰ ਤੇ ਕਹਿੰਦਾ ਮੇਰੀ ਪਗੜੀ ਲਾਈ ਇਹਨਾਂ ਨੇ ਬਸ ਆ ਬੇਟਾ ਅੰਦਰ ਆ ਤੇ ਇਹਨਾਂ ਪਤਾ ਨਹੀਂ 57 ਦਾ ਪਰਚਾ ਹੋ ਗਿਆ ਵਾ ਇਸ ਤਰ੍ਹਾਂ ਕਰਕੇ ਸਾਨੂੰ ਕਹਿੰਦੇ ਆ ਇਹਨਾਂ ਦੇ ਵੀ ਛੋਟ ਲੱਗੀ ਤੁਹਾਨੂੰ ਹਾਂ ਤੇ ਨਾਲੇ ਗੱਡੀ ਵੀ ਉਹ ਸਾਡੀ ਵੀ ਲੱਗੀ ਥਾਣੇ ਵਿੱਚ ਲਾਈ ਸਾਡੇ ਹੁਣੇ ਗਰੀਬਾਂ ਕੋ ਨਾ ਸਾਡੇ ਕੋਲ ਰਜਿਸਟਰੀਆਂ ਪੱਕੀਆਂ ਵਾ ਨਾ ਸਾਡੇ ਕੀ ਤੁਹਾਡਾ ਮੁੰਡਾ ਲੜਿਆ ਲੁੜਿਆ ਕਿਸੇ ਨਾਲ ਕਿਹੜਾ 57 ਦਾ ਕਿਹਨੂੰ ਨਹੀਂ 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 ਕੁਛ ਨਹੀਂ ਹੋਇਆ ਦੱਸ ਲੜਿਆ ਕਿਹੜੀ ਗੱਲ ਕਿਸ ਚੱਕਰ ਚ ਲੈ ਗਿਆ ਕੀ ਕਹਿ ਕੇ ਲੈ ਗਿਆ ਪਤਾ ਨਹੀਂ ਕੀ ਚੱਕਰ ਚ ਲਿਆਂਦਾ ਵਾ ਤੁਹਾਨੂੰ ਪਤਾ ਨਹੀਂ ਜਦੋਂ ਸਾਨੂੰ ਤਾਂ ਕੀਤਾ ਹੀ ਹੁਣ ਇਹਨਾਂ ਨੇ ਫੋਨ ਆ ਵੀ ਤੁਹਾਡਾ ਬੱਚਾ ਇੱਥੇ ਆ ਅਸੀਂ ਡੀ ਡੀ ਕੇ ਹਾਰ ਕੇ ਲੰਮੇ ਪਏ ਸੁੱਤੇ ਆ ਵਾ ਯਾਰ ਇਹ ਨਾਲ ਮੇਰਾ ਬੇਟਾ ਛੋਟਾ ਆਇਆ ਤੇ ਨਹੀਂ ਛੱਡਿਆ ਕਹਿੰਦੇ ਪੁਲਿਸ ਵਾਲੇ ਕੇ ਅਫਸਰ ਨਾਲ ਗੱਲ ਹੋਈ ਤੁਹਾਡੀ ਨਹੀਂ ਕਿ ਅਫਸਰ ਉਹਨਾਂ ਨੇ ਮੈਂ ਕੀਤੀ ਗੱਲ ਥਾਣੇਦਾਰ ਨੇ ਕਿਹਾ ਚਲੋ ਚਲੋ ਪਰੇ ਹੋ ਜਾ ਤੁਸੀਂ ਕੈਮਰੇ ਉੱਤੇ ਲੱਗੇ ਆ ਪਰੇ ਹੋ ਜਾ ਤੁਸੀਂ ਗੱਲ ਨਹੀਂ ਕਰਨੀ ਬੱਚੇ ਦੇ ਨਾਲ ਗੱਲ ਵੀ ਨਾ ਕਰੋ ਸਾਨੂੰ ਗੱਲ ਵੀ ਨਹੀਂ ਕਰਨ ਦੇਂਦੇ ਉਹਨਾਂ ਨਾਲ ਮੈਂ ਫੇਰ ਵੀ 2 ਵਾਰੀ ਗਈ ਅੰਦਰ ਮੈਂ ਕਿਹਾ ਨਹੀਂ ਮੈਂ ਪੁੱਛ ਕੇ ਆਉਣਾ ਪਰ ਕੀ ਗੱਲ ਆ ਕਹਿੰਦਾ ਮੰਮੀ ਇਹਨਾਂ ਮੈਨੂੰ ਚਪੇੜ ਮਾਰੀ ਵੱਟ ਕੇ ਮੈਂ ਹੋਰ ਤੇ ਨਹੀਂ ਤੂੰ ਸਿਰ ਤੇ ਨਹੀਂ ਤੇਰੇ ਸੱਟ ਸੁੱਟ ਲਾਈ ਕਹਿੰਦਾ ਨਹੀਂ ਮੰਮੀ ਮੇਰੇ ਸਿਰ ਤੇ ਲਾਈ ਮੇਰੇ ਚਪੇੜ ਮੱਟ ਕੇ ਮਾਰੀ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਮਨੀ ਜੈਲ ਅੱਜ ਜੋ ਛਾਟੇ ਥਾਣੇ ਤੇ ਰਾਤੀ ਆਏ ਆ ਕਿ G20 ਦੇ ਰਿਗਾਰਡਿੰਗ ਪੁਲਿਸ ਬਿਲਕੁਲ ਹੀ ਤੱਕਾ ਕਰ ਰਹੀ ਆ ਜਿਹਦੇ ਬੱਚੇ ਦੇ ਕੋਈ ਪੁਰਾਣਾ ਪਰਚਾ ਹੈਗਾ ਤੇ ਹੁਣ ਉਹ ਸੁਧਰਨਾ ਚਾਹੁੰਦਾ ਆ ਤੇ ਉਹ ਮੇਨ ਸਟ੍ਰੀਮ 'ਚ ਆਉਣਾ ਚਾਹੁੰਦਾ ਲੇਕਿਨ ਪ੍ਰਸ਼ਾਸਨ ਕੀ ਕਰ ਰਿਹਾ ਉਹਨੂੰ G20 ਨੂੰ ਵਧੀਆ ਦਿਖਾਉਣ ਲਈ ਉਹਨਾਂ ਨੂੰ ਕੀ ਆ ਅੰਦਰ ਰੋਕੂ ਕਾਰਵਾਈ ਦੇ ਵਿੱਚ ਅੰਦਰ ਭੇਜੀ ਜਾਂਦੇ ਕਿਸੇ ਦੇ 57 ਦੇ ਨਜਾਇਜ਼ ਪਰਚੇ ਕਿਤੇ 109 ਦਾ ਪਰਚਾ ਕਿਤੇ 110 ਦਾ ਪਰਚਾ ਯਾਰ ਜੇ ਤੁਸੀਂ G20 ਵਧੀਆ ਹੀ ਕੱਢਣਾ ਆ ਤੇ ਕਹਿ ਦਿਓ ਸ਼ਹਿਰ ਵਾਸੀਆਂ ਨੂੰ ਕਿ ਸ਼ਹਿਰ ਛੱਡ ਕੇ 5 ਦਿਨ ਲਈ ਚਲੇ ਜਾਓ ਤੇ ਅਸੀਂ G20 ਕੱਢ ਲਈਏ ਉਹ ਵੀ ਦੇਖ ਲੈਣ ਸੁਨਸਾਨ ਸ਼ਹਿਰ ਦੇ ਵਿੱਚ ਕਿ ਜਿਹੜੇ ਲੋਕਾਂ ਦੀ ਆਵਾਜ਼ਾਂ ਬਣਾ ਨਿਕਲੇ ਜਿੱਥੋਂ ਲੋਕਾਂ ਨੂੰ ਦਿਖਣ ਵੀ ਨਾ ਉਹਨਾਂ ਨੂੰ ਜੇ ਬਾਹਰ ਦੇ ਡੈਲੀਗੇਟਸ ਆਣੇ ਆ ਤੇ ਤੁਸੀਂ G20 ਕੱਢ ਲਓ ਅਸੀਂ ਮਨਾ ਥੋੜੀ ਕਰਦੇ ਤੁਹਾਡੇ ਕਹਿਣ ਦਾ ਮਤਲਬ ਕੱਲਾ G20 ਕਰਕੇ ਹੀ ਮੁੰਡਿਆਂ ਤੇ ਪਰਚਾ ਨਜਾਇਜ਼ ਕਰ ਰਹੇ ਨੇ ਦੇਖੋ ਜੀ ਬਿਲਕੁਲ ਹੀ ਕਲੀਅਰ ਹੈਗਾ ਕਿ G20 ਕਾਰਨ ਹੀ ਮੁੰਡਿਆਂ ਦੇ ਰੋਕੂ ਕਾਰਵਾਈਆਂ ਕੀਤੀਆਂ ਜਾਂਦੀਆਂ ਪਹਿਲੋਂ ਕਿਉਂ ਨਹੀਂ ਕੀਤੀਆਂ ਜਾਂਦੀਆਂ ਸੀ ਇੰਨੀ ਚੁਕੰਨੀ ਤਾਂ ਪੁਲਿਸ ਪਹਿਲੋਂ ਹੈ ਨਹੀਂ ਸੀ ਚੋਰੀਆਂ ਇਹਨਾਂ ਦੇ ਥਾਣਿਆਂ ਤੋਂ ਬਾਹਰ ਇਹਨਾਂ ਦੇ ਪੁਲਿਸ ਵਾਲਿਆਂ ਦੀਆਂ ਮੋਟਰਸਾਈਕਲਾਂ ਦੀਆਂ ਹੋ ਜਾਂਦੀਆਂ ਸੀ ਚੋਰ ਨਹੀਂ ਫੜੇ ਜਾਂਦੇ ਸੀ ਅੱਜ ਜਦੋਂ ਆਏ ਆ ਤੇ ਕਹਿੰਦੇ ਆ ਸਵੇਰੇ 5 ਵਜੇ ਦੇ ਮੁੰਡੇ ਬਿਠਾਏ ਹੋਏ ਸਵੇਰੇ 5 ਵਜੇ ਦੇ ਲੈ ਗਏ ਅੱਜ ਰਾਤ 1 ਵਜ ਗਿਆ ਮਤਲਬ ਕਿ ਅਪਰੋਕਸੀਮੇਟ 4 ਘੰਟੇ ਹੋ ਜਾਣ ਤੇ 24 ਘੰਟੇ ਦਾ ਸਮਾਂ ਹੋ ਜਾਂਦਾ ਬਿਲਕੁਲ 21 ਘੰਟੇ ਇਹਨਾਂ ਨੇ ਥਾਣੇ 'ਚ ਨਜਾਇਜ਼ ਬਿਠਾ ਕੇ ਰੱਖਿਆ ਜੇ ਕੋਈ ਮਾਂ ਪਿਓ ਜਾਂਦਾ ਆ ਤਾਂ ਉਹਨੂੰ ਬੋਲਿਆ ਜਾਂਦਾ ਆ ਕਿ ਤੂੰ ਆਇਆ ਕਿੱਧਰ ਆ ਤੇਰੇ ਬੱਚੇ ਦੇ ਫਲਾਣੀ ਟਾਈਮ ਤੇ ਫਲਾਣਾ ਪਰਚਾ ਸੀ ਯਾਰ ਪਰਚਾ ਸੀ ਤੇਰਾ ਮਤਲਬ ਸੁਧਰ ਨਹੀਂ ਸਕਦਾ ਤੁਹਾਡੇ ਅਫਸਰਾਂ ਤੇ ਕਈ ਪਰਚੇ ਕਿੰਨੇ ਕੁ ਅੰਦਰ ਦੋਗੇ ਬੇਨਤੀ ਆ ਕਿ ਸ਼ਹਿਰ ਦਾ ਮਾਹੌਲ ਨੂੰ ਨਾ ਖਰਾਬ ਕੀਤਾ ਜਾਵੇ ਆਪਾਂ ਪ੍ਰਸ਼ਾਸਨ ਦੇ ਨਾਲ ਲੈ ਗਏ G20 'ਚ ਲੇਕਿਨ ਪ੍ਰਸ਼ਾਸਨ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਕਰਦਾ ਜਿਹੜੇ ਤੇ SC ਵਰਗ ਨਾਲ ਧੱਕਾ ਹੁੰਦਾ ਉਹ ਪਰਿਵਾਰਾਂ ਨਾਲ ਧੱਕਾ ਹੁੰਦਾ ਜਿਹੜੇ ਲੋਕ ਕਿਰਾਏ ਤੇ ਰਹਿੰਦੇ ਆ ਜਿਨ੍ਹਾਂ ਕੋਲ ਰਜਿਸਟਰੀਆਂ ਵੀ ਨਹੀਂ ਹੈਗੀਆਂ ਤੁਸੀਂ 57 ਦੀ ਧਾਰਾ ਲਾਉਂਦੇ ਹੋ ਤੇ ਰਜਿਸਟਰੀ ਦੇ ਤੁਸੀਂ ਜ਼ਮਾਨਤ ਲਓਗੇ ਉਹਨਾਂ ਕੋਲ ਤਾਂ ਰਜਿਸਟਰੀਆਂ ਵੀ ਨਹੀਂ ਹੈਗੀਆਂ ਆਪਣੇ ਬੱਚੇ ਕੀ ਛਡਾਣ ਮਤਲਬ ਕਿ ਕਲੀਅਰਲੀ ਹੈਗਾ ਕਿ SC ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ ਕਿ ਇਹਨਾਂ ਨੂੰ ਚੁੱਕੋ
ਫਿਰ G20 ਸ਼ਾਂਤ ਰਹਿ ਜਾਂਦਾ। ਅਸੀਂ ਵੀ ਯਾਰ ਤੁਸੀਂ ਧਰਨਾ ਲਿਆ ਸੀ ਹੁਣ ਮੁੰਡੇ ਛੱਡਤੇ ਤੁਹਾਡੇ ਕਿਹੜੇ ਫੜੇ ਸੀਗੇ? ਦੇਖੋ ਜੀ ਸਾਡੇ 3 ਮੁੰਡੇ ਛੱਡਤੇ ਇਹਨਾਂ ਨੇ, ਬਾਕੀ ਜਿੰਨੇ ਵੀ ਆ ਮੁੰਡੇ ਉਹਨਾਂ ਦੇ 57 ਪਾ ਕੇ ਤੋਰਤੀ ਆ। ਮਾਰਨਿੰਗ ਇਹਦੇ ਨੂੰ ਆਪਾਂ DC ਸਾਹਿਬ ਨੂੰ ਮਿਲਾਂਗੇ, DC ਸਾਹਿਬ ਨੂੰ ਇੱਕ ਮੰਗ ਪੱਤਰ ਦੇਵਾਂਗੇ, ਜਾਂ ਤਾਂ SC ST ਸਮਾਜ ਦੇ ਬੱਚਿਆਂ ਨੂੰ ਬਿਲਕੁਲ ਹੀ ਨਜ਼ਰਬੰਦ ਕਰ ਦਿਓ ਕਿ ਤੁਸੀਂ ਦਿਖਣਾ ਨਹੀਂ ਪੰਜਾਬ ਦੇ ਵਿੱਚ। ਤੁਸੀਂ ਇੱਕ ਆਰਡਰ ਕੱਢੋ ਕਿ ਪੰਜਾਬ ਦੇ ਵਿੱਚ SC ਵਰਗ ਨਹੀਂ ਦਿਖਣਾ ਚਾਹੀਦਾ, ਫਿਰ ਜਾ ਕੇ ਤੁਹਾਨੂੰ ਚੁੱਕ ਲਓ ਨਾ ਬੰਦੇ। ਤੁਸੀਂ ਬਿਨਾਂ ਆਰਡਰ ਤੋਂ SC ਵਰਗ ਨੂੰ ਤੰਗ ਕਰੀ ਜਾ ਰਹੇ ਹੋ, ਕੀ ਗਲਤੀ ਕਰ ਲਈ SC ਵਰਗ ਨੇ? ਤੁਹਾਡੇ ਆਪਣੀ ਮੈਂਟੈਲਿਟੀ ਜਿਹੜੀ ਹੈ ਮਨੁਵਾਦੀ ਹੈਗੀ ਹੈ, ਜਿਹੜੀ ਮਨੁਵਾਦੀ ਸਥਿਤੀ ਪੰਜਾਬ 'ਚ ਪੈਦਾ ਹੋਈ ਹੈ। ਪਹਿਲੋਂ ਵੀ ਸਾਡੀ ਪੀਂਤੀ ਜਿਹੜੀ ਡਾਕਟਰ ਪੰਪੋਸ਼, ਉਹਦੇ ਵੀ ਜਾਤੀਵਾਦ ਦਾ ਸ਼ਿਕਾਰ ਹੋਈ। ਹੁਣ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਸਾਡੇ ਨਾਲ ਜਾਤੀਵਾਦ ਦਾ ਵਿਤਕਰਾ ਕਰਕੇ ਸਾਡੇ ਬੱਚਿਆਂ ਨਾਲ ਇਸ ਤਰ੍ਹਾਂ ਕਰ ਰਿਹਾ ਕਿ SC ਭਾਈਚਾਰੇ ਨੂੰ ਸੁਧਰਨ ਹੀ ਨਹੀਂ ਦੇਣਾ। ਇਹਨਾਂ ਦੀ ਇੱਕੋ ਸੋਚ ਹੈ ਕਿ ਭਾਈਚਾਰਾ ਕਿਤੇ ਪੜ੍ਹੇ ਬਣਾ ਸੁਧਰੇ ਬਣਾ, ਅਤੇ ਇਹਨਾਂ ਦੀਆਂ ਜਿਹੜੀਆਂ ਜਗ੍ਹਾਵਾਂ ਜੇਲ੍ਹਾਂ 'ਚ ਬਣਿਆ। ਲੇਕਿਨ ਭਾਈਚਾਰੇ ਦੇ ਜਿੰਨੇ ਵੀ ਨੇਤਾ ਵਾ ਜਾਗਰੀ ਜ਼ਮੀਰ ਵਾਲੇ ਰਾਤ ਨੂੰ ਹੀ ਆ ਗਏ ਆ, ਅਤੇ ਅੱਜ ਰਾਤ ਨੂੰ ਇੱਥੇ ਆਣ ਕੇ ਐਜੀਟੇਸ਼ਨ ਕੀਤਾ, ਅਤੇ ਫਿਰ ਜਾ ਕੇ ਬੰਦੇ ਮਿਲਿਆ। ਨਹੀਂ ਤਾਂ ਪਹਿਲਾਂ ਤਾਂ ਪੁਲਿਸ ਗੋਲਮੋਲ ਗੱਲ ਕਰਦੀ ਸੀ ਕਿ ਰੋਕੂ ਕਾਰਵਾਈ 'ਚ ਅੰਦਰ ਭੇਜਣਾ ਪੈਣਾ, ਕੱਲ੍ਹ ਤੁਹਾਡਾ ਬੱਚਾ ਛਡਾ ਦਾਂਗੇ, ਪਰਸੋਂ ਛਡਾ ਦਾਂਗੇ। ਯਾਰ ਗਲਤੀ ਥੋੜ੍ਹੀ ਕਰ ਲਈ, ਜੇ G20 ਆ ਗਿਆ ਤਾਂ ਉਹਨਾਂ ਨੂੰ ਵੀ G20 ਦੇਖਣ ਦਾ ਅਧਿਕਾਰ ਹੈਗਾ ਨਾ। ਦੇਖਣ ਤਾਂ ਸਹੀ ਕਿ ਹੁੰਦਾ ਕੀ ਆ, ਲੇਕਿਨ ਇਹਦਾ ਮਤਲਬ ਥੋੜ੍ਹੀ ਤੁਸੀਂ ਕਿਸੇ ਕੋਈ ਸੁਧਰਦੇ ਬੱਚੇ ਨੂੰ ਸਿੱਧਾ ਡਾਇਰੈਕਟਲੀ ਅੰਦਰ ਪਾ ਦੋਗੇ। ਇਹ ਜਿਹੜੀ ਹੈ ਮੈਂਟੈਲਿਟੀ ਪ੍ਰਸ਼ਾਸਨ ਨੂੰ ਸਹੀ ਕਰਨੀ ਪੈਣੀ ਆ, ਨਹੀਂ ਤਾਂ ਇਹਦੇ ਉੱਤੇ ਵੱਡਾ ਐਜੀਟੇਸ਼ਨ ਆਪਾਂ ਪੰਜਾਬ 'ਚ ਮਿੱਥ ਦਾਂਗੇ। ਜੈ ਭੀਮ, ਜੈ ਸਿੰਘ।